ਇਹੋ ਜਿਹਾ ਰੰਗ ਨਾਮ ਦਾ ਰੰਗ ਚੜ੍ਹ ਜਾਏ, ਹੋਰ ਕੀ ਚਾਹੀਦਾ ਹੈ? ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ। ਜੋ ਵੀ ਮੰਗਦੇ ਹਾਂ ਨਾ, ਉਹੀ ਚੀਜ਼ ਦੁੱਖ ਦਾ ਕਾਰਨ ਬਣ ਜਾਂਦੀ ਹੈ। ਜੋ ਵੀ ਮੰਗਿਆ, ਅਰਦਾਸਾਂ ਕਰ ਕਰਕੇ ਮੰਗਿਆ, ਮਿੰਨਤਾਂ ਕਰ ਕਰਕੇ, ਤਰਲੇ ਕਰ ਕਰਕੇ ਮੰਗਿਆ, ਕਹਿੰਦੇ ਰੱਬ ਤੋਂ ਬਿਨਾਂ ਜੋ ਵੀ ਮੰਗਿਆ ਉਹ ਦੁੱਖ ਦਾ ਕਾਰਨ ਬਣਦਾ। ਕੋਈ ਸੁੱਖ ਦੁਨੀਆਂ ਵਿੱਚ ਇਹੋ ਜਿਹਾ ਨਹੀਂ ਜਿਹੜਾ ਇਕੱਲਾ ਆਉਂਦਾ ਹੋਵੇ। ਹਰ ਸੁੱਖ ਦੇ ਮਗਰ ਦੁੱਖ ਹੁੰਦਾ, ਹਰ ਸੁੱਖ ਦੇ ਨਾਲ ਦੁੱਖ ਹੁੰਦਾ। ਗੱਡੀ ਲਈ ਹੈ ਨਾ ਸੁੱਖ ਹੈ, ਤੇਲ ਪਵਾਉਣਾ, ਉਹਦੀ ਸਰਵਿਸ ਕਰਾਉਣੀ ਹੈ, ਧਿਆਨ ਰੱਖਣਾ, ਉਹ ਦੁੱਖ ਵੀ ਨਾਲ ਹੀ ਹੈ। ਕੱਪੜੇ ਨੇ ਸੁੱਖ ਹੈ, ਪਰ ਪੁਰਾਣੇ ਹੋ ਜਾਣਗੇ, ਧੋਣੇ ਵੀ ਪੈਣਗੇ, ਸਾਂਭਣੇ ਵੀ ਪੈਣਗੇ, ਦੁੱਖ ਵੀ ਇਹਦਾ ਨਾਲ ਹੀ ਹੈ। ਹਰ ਚੀਜ਼, ਕੋਈ ਵੀ ਚੀਜ਼ ਸੰਸਾਰ ਵਿੱਚ ਇਹੋ ਜਿਹੀ ਨਹੀਂ ਜਿਹੜੀ ਇਕੱਲਾ ਸੁੱਖ ਲੈ ਕੇ ਆਉਂਦੀ ਹੋਵੇ। ਭਗਤ ਕਬੀਰ ਜੀ ਨੇ ਸਮਝ ਲਿਆ, ਉਹ ਕਹਿੰਦੇ ਸੁੱਖ ਮੰਗਤ ਦੁੱਖ ਆਗੇ ਆਵੇ, ਸੋ ਸੁੱਖ ਹਮੋ ਨਾ ਮੰਗਿਆ ਪਾਵੇ। ਕਹਿੰਦੇ ਮੈਂ ਮੰਗਣਾ ਸੁੱਖ, ਪਰ ਦੁੱਖ ਵੀ ਨਾਲ ਹੀ ਆਉਂਦਾ ਹੈ। ਇਹੋ ਜਿਹਾ ਸੁੱਖ ਨਹੀਂ, ਇਹ ਤੇ ਰੱਬ ਪਰਮਾਤਮਾ ਤੇਰੇ ਨਾਮ ਤੋਂ ਬਿਨਾਂ ਹੋਰ ਜੋ ਵੀ ਮੰਗਣਾ, ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ। ਦੇਹੋ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਨਾਮ ਦੇ ਦਿਓ, ਭੁੱਖ ਹੀ ਖਤਮ ਹੋ ਜਾਏ ਮਨ ਦੀ।